कब आपकी शादी हुई, क्यों शादी करना पड़ी और कैसे ये सारे मामलात हो गए? मेरी शादी 6 साल हो गए, मेरी शादी को 6 साल हुए थे इसके साथ। तो कैसे हुई थी आपकी शादी उसके साथ? इसके साथ ऐसे हुई थी कि किराए के मकान पे इसके रहते थे इसके दोस्त के। अच्छा। तो इससे डिवोर्स का बोला था, चेरी में काम करता है ना। अच्छा। इसलिए अम्मी ने बोला था कि डिवोर्स दिलवा। ये जानने वाला था आपका? नहीं, जानने वाला नहीं था। हम तो सही रहते थे, इसने खुद ही कहा था कि किराए के मकान मतलब हमारा ले लो। तो फिर जब मम्मी ने इसको डिवोर्स का कहा कि तुम कचहरी में काम करते हो तो मेरी बेटी को डिवोर्स दिलवा दो, आसानी है मतलब तुम्हें। तो वो डिवोर्स क्यों ली आपने? वो इसलिए ली कि मतलब वो भी इसी तरह था, मारता था, नशे करता था, इसलिए। अच्छा, फिर तो इसने कहा मेरे साथ कर दो, मेरी 4 बेटियां हैं, बेटा नहीं है मुझे। इसकी वाइफ नहीं थी? थी, इसकी वाइफ भी थी, बेटियां भी हैं इसकी 4, मेरी बेटी से भरी बेटियां हैं। अच्छा। तो इसने कहा मेरी बेटियां हैं, बेटा नहीं है मुझे, तो मां जी तुसी मेरे नाल इहदी शादी कर दो। तो मैं मतलब मैनू बेटे की ख्वाहिश है करते ले आए ने, पर बहुत जुलम करता रहा, मारदा कुटदा रहा, शुरू तो ही इन्हें मैंने ताले च रखिया है, बाहर का मुंह नहीं मैंने वेखन दिता, ना मेरे घर आन दिता, ना कुछ, अंदर ही मारदा सी। सब नु पता है जिथे रहंदे रहे हैं, सब नु पता मारदा कुटदा रहा, बड़ा करता रहा। और तो दूसरी बीवी भी उत्थे रखी सी? नहीं, दूसरी बीवी तो पता ही नहीं सी किन्ने कीता है। अच्छा। ना मैनू मतलब जदों मैं कहनी सी कि अपने घर दस, तो कहंदे सी टाइम आन ते दस देवांगा, आईए नहीं दसांगा मैं अपने घर। फिर कहंदे पता लगा इहदा चेहरा कहीं तुहाडे सामने आया, की होया? बोतल मेरे को मतलब 4-5 साल पहले शुरू ने, पता नहीं पहले दा पींदा सी कि मेरे सामने ने पहली बारी कीता है, ध्यान लग गया इस्ता ने मेनू ला दिता है, पर रब का शुक्र है मैं नहीं लगी। इन्हें मैंने अपनी वालों ला दिता कि नशे च पई रहेगी, मैं अपनी की करता सी नशा करके तुहाडे नाल? मेरे नाल मैनू मतलब कि मारदा कुटदा सी, बड़ा कुछ करता सी, मारदा सी हर चीज, मतलब गलत भी करता सी बहुत। पर जदों मैं आवाज चुकनी सा ना, मारदा बड़ा सी, नहीं 2-3 जगह तो मेरा सिर भी फाड़िया है। अच्छा। बड़ा मतलब बहुत दरिंदा है इंसान, जानवर है। अच्छा, उस तो बाद जदों नशा उतरदा सी फिर ਤੁਹਾਡੀ ਕੈਫੀਅਤ ਕੀ ਹੁੰਦੀ ਸੀ? ਫਿਰ ਮੈਂ ਸੁੱਤੀ ਹੁੰਦੀ ਸੀ 2-3 ਦਿਨ, ਮੈਂ ਨਹੀਂ ਉੱਠਣਾ, ਮੈਨੂੰ ਹੋਸ਼ ਨਹੀਂ ਆਉਣੀ, ਮੇਰੇ ਨਾਲ ਜੋ ਮਰਜ਼ੀ ਹੁੰਦਾ ਪਿਆ, ਮੈਨੂੰ ਨਹੀਂ ਸੀ ਪਤਾ ਹੁੰਦਾ ਕਿ ਮੈਂ ਕਿੱਥੇ ਵਾਂ ਕਿੱਥੇ ਨਹੀਂ ਆ। ਤੁਸੀਂ ਕਿਸੇ ਨੂੰ ਦੱਸਿਆ ਉਸ ਦੌਰਾਨ? ਨਹੀਂ, ਉਸ ਦੌਰਾਨ ਮੈਂ ਨਹੀਂ ਕਿਸੇ ਨੂੰ ਦੱਸਿਆ। ਅੱਛਾ। ਜਦੋਂ ਮੈਨੂੰ ਮੇਰੀ ਬੱਚੀ ਦੀ ਮਤਲਬ ਕਿ ਦੱਸਣ ਲੱਗ ਪਈ ਹੈ ਨਾ ਕਿ ਮਾਮਾ ਐਸੇ ਕਰਤੇ ਹੈ ਪਾਪਾ। ਇਹ ਕਦੋਂ ਦੀ ਗੱਲ ਹੈ? ਇਹ ਮਤਲਬ 1.5 ਸਾਲ ਦੀ ਗੱਲ ਹੈ। ਬੱਚੀ ਦੀ ਗੱਲ ਤੇ ਇੰਨਾ ਗੌਰ ਨਹੀਂ ਸਾਂ ਕਰਦੀ ਕਿ ਕੋਈ ਬੱਚੀ ਨੂੰ ਕਹਿੰਦਾ ਹੋਏਗਾ। ਹਾਫਿਜ਼ ਜੋ ਸੀ ਤੇ ਉੱਤੋਂ 4 ਬੇਟੀਆਂ ਸੀ ਇਹਦੀਆਂ। ਤਦ ਮੈਂ ਕਹਿੰਦੀ ਸਾਂ ਨਹੀਂ, ਇੰਜ ਦੀ ਹਰਕਤ ਨੀ, ਕਿਸੇ ਹੋਰ ਨੇ ਕਿਹਾ ਹੋਣਾ ਕਿ ਪਿਓ ਦਾ ਨਾਂ ਲੈ ਲੈ। ਮੈਂ ਬੱਚੀ ਦੀ ਗੱਲ ਨੂੰ ਨੀ ਮਤਲਬ ਅਨਸੁਣਾ ਕਰ ਦੇਣੀ ਸਾਂ। ਇਹਨੇ ਜਦੋਂ ਵੀ ਨਾਣਾ ਉਦੋਂ ਮੈਨੂੰ ਕਹਿੰਦੀ ਸੀ ਪਾਪਾ ਐਸੇ ਕਰਤੇ ਹੈ। ਮੈਂ ਇੱਕ ਵਾਰੀ ਉਹਦੇ ਨਾਲ ਗੱਲ ਕੀਤੀ, ਮੈਂ ਕਿਹਾ ਇੰਜ ਇੰਜ ਬੱਚੀ ਕਹਿੰਦੀ ਹੈ। ਮੈਂ ਇਹਨੂੰ ਕਿਹਾ, ਮੈਂ ਕਿਹਾ ਤੂੰ ਪਿਓ ਦੇ ਸਾਹਮਣੇ ਨਾਂ ਲੈਣਾ ਕਿ ਪਾਪਾ ਐਸੇ ਮੇਰੇ ਸਾਥ ਕਰਤੇ ਹੈ। ਕਹਿੰਦੀ ਨਹੀਂ ਮਾਮਾ, ਪਾਪਾ ਨੇ ਕਿਹਾ ਕਿ ਤੂੰ ਮੇਰਾ ਨਾਂ ਲਿਆਣਾ, ਮੈਂ ਤੈਨੂੰ 2 ਫੈਰ ਤੈਨੂੰ ਮਾਰਾਂਗਾ, 2 ਤੇਰੀ ਮਾਂ ਨੂੰ, ਇੱਥੇ ਹੀ ਤੁਹਾਨੂੰ ਦਫਨਾ ਦੇਵਾਂਗਾ, ਕੋਈ ਪੁੱਛਣ ਵਾਲਾ ਨਹੀਂ ਹੋਏਗਾ। ਮੈਂ ਕਿਹਾ ਅੱਛਾ, ਮੈਂ ਕਿਹਾ ਚਲੋ ਆਪ ਪਾਪਾ ਕੇ ਸਾਹਮਣੇ ਬੋਲਣਾ ਨਾ, ਕੁਛ ਨਹੀਂ ਕਹੇਂਗੇ ਉਹ। ਕਹਿੰਦੀ ਨਹੀਂ ਨਹੀਂ ਮਾਮਾ, ਤੁਸੀਂ ਮੈਨੂੰ ਨਾ ਨਾਨੂ ਵੱਲ ਛੱਡ ਦੇਣਾ, ਫਿਰ ਤੁਸੀਂ ਪੁੱਛਣਾ ਪਾਪਾ ਨੂੰ, ਤੇ ਦੱਸ ਕੇ ਨਾ ਪਾਪਾ ਨੂੰ ਪੁੱਛ ਕੇ ਜਲਦੀ ਜਲਦੀ ਆਈਏ ਨਾ, ਉਹਨਾਂ ਨੇ ਤੁਹਾਨੂੰ ਗੋਲੀ ਮਾਰ ਦੇਣੀ। ਮੈਂ ਕਿਹਾ ਨਹੀਂ ਕੁਛ ਕਰੇਂਗੇ।
ਮੈਂ ਆਪਣੀ ਬੇਟੀ ਨੂੰ 4-5 ਦਿਨ ਆਪਣੀ ਅੰਮੀ ਵੱਲ ਛੱਡਿਆ। ਫਿਰ ਮੈਂ ਇਹਦੇ ਨਾਲ ਗੱਲ ਕੀਤੀ, ਮੈਂ ਕਿਹਾ ਇੰਜ ਇੰਜ ਕੁੜੀ ਕਹਿੰਦੀ ਪਈ ਏ, ਲੈ ਇਹ ਤੇ ਪਰੇਸ਼ਾਨ ਹੋ ਗਿਆ, ਪਿੱਟਣ ਲੱਗ ਪਿਆ, ਪਿਸਤੌਲ ਲੱਭਣ ਲੱਗ ਪਿਆ ਕਿ ਮੈਂ ਤਾਂ ਆਪਣੇ ਆਪ ਨੂੰ ਗੋਲੀ ਮਾਰ ਲੈਣੀ ਜਾਂ ਤੈਨੂੰ ਮਾਰ ਦੇਣੀ ਤੇ ਮੇਰੇ ਤੇ ਨਾਮ ਲਾਣੀ ਪਈ ਏ। ਇਹਨੇ ਕਿਸੇ ਤਰ੍ਹਾਂ ਵੀ ਕਰਕੇ 2-3 ਦਿਨਾਂ ਦੇ ਅੰਦਰ ਅੰਦਰ ਉੱਥੇ ਹੀ ਰਿਹਾ ਏ, ਆਪਣੇ ਘਰ ਵੀ ਨਹੀਂ ਗਿਆ। ਇਹਨੇ 2-3 ਦਿਨਾਂ ਦੇ ਅੰਦਰ ਅੰਦਰ ਕਰਕੇ ਕੁੜੀ ਨੂੰ ਉੱਥੇ ਲੈ ਕੇ ਆਇਆ ਏ। ਰਾਸਤੇ 'ਚ ਪਤਾ ਨਹੀਂ ਇਹਨੇ ਕੀ ਕਿਹਾ ਸੀ ਕੀ ਨਹੀਂ ਕਿਹਾ ਸੀ, ਆ ਕੇ ਤੇ ਕਹਿੰਦਾ ਦੱਸ ਕੌਣ ਸੀ, ਕਿਹਨੇ ਤੇਰੇ ਨਾਲ ਲੈਂਚ ਕੀਤਾ। ਮਾਮੋ ਅਜ਼ੀਮ ਹੈ ਨਾ, ਬੱਚੀ ਕਹਿੰਦੀ ਆਹੋ। ਆਉਂਦੀਆਂ ਫਿਰ ਵੀਡੀਓ ਨੇ ਬਣਾਈ ਏ, ਧਮਕੀਆਂ ਨੂੰ ਲਾਉਂਦਾ ਰਿਹਾ ਕਿ ਮਾਮੂ ਦਾ ਨਾਂ ਲਏਗੀ, ਮਾਮੂ ਦਾ ਨਾਂ ਲੈਣਾ, ਜੇ ਮੇਰਾ ਨਾਂ ਲਏਗੀ ਨਾ ਮੈਂ ਤੈਨੂੰ ਉੱਥੇ ਹੀ ਮਾਰ ਦੇਵਾਂਗਾ। ਅੱਛਾ। ਫਿਰ ਇਹਨੇ ਬੱਚੀ ਨੇ ਆਪ ਵੀ ਦੱਸਿਆ, ਕਹਿੰਦੀ ਮਾਮਾ ਜਬ ਮੇਰੇ ਸਾਥ ਗਲਤ ਕਰਤੇ ਥੇ ਨਾ, ਤੋ ਜਹਾਂ ਪੇ ਲੈ ਕੇ ਜਾਤੇ ਥੇ ਨਾ ਪਾਪਾ, ਵਹਾਂ ਪੇ ਵੀ ਹੋਤੇ ਥੇ, ਪਾਪਾ ਕੇ ਦੋਸਤ ਵੀ ਹੋਤੇ ਥੇ, ਔਰ ਪਾਪਾ ਕੇ ਸਾਹਮਨੇ ਵੋ ਵੀ ਕਰਤੇ ਥੇ, ਔਰ ਪਾਪਾ ਵੀ ਉਨਕੇ ਸਾਹਮਨੇ ਕਰਤੇ ਥੇ, ਜ਼ਬਰਦਸਤੀ ਕਰਤੇ ਥੇ। ਹਾਂਜੀ। ਤੇ ਪਿਸਤੌਲਾਂ ਕਹਿੰਦੀ ਮਾਮਾ ਸਭ ਕੇ ਪਾਸ ਹੋਤੀ ਥੀ। ਮੈਂ ਬੱਚੀ ਨੂੰ ਪੁੱਛਿਆ, ਮੈਂ ਕਿਹਾ ਨਹੀਂ ਨਹੀਂ ਪਿਸਤੌਲ ਤੋਂ ਪਾਪਾ ਕੇ ਪਾਸ ਹੀ ਹੋਤੀ ਹੈ ਜਾਂ ਨੌਵੀਂ ਚਾਚੂ ਕੇ ਪਾਸ? ਕਹਿੰਦੀ ਨਹੀਂ ਮਾਮਾ, ਸਭ ਕੇ ਪਾਸ ਇੱਕ ਇੱਕ ਪਿਸਤੌਲ ਹੋਤੀ ਥੀ, ਔਰ ਜੋ ਵੀ ਮੇਰੇ ਪਾਸ ਆਤਾ ਥਾ ਮੁਝੇ ਕਹਤਾ ਥਾ ਇੱਥੋਂ ਉੱਠੀ ਨਾ ਮੈਂ ਇੱਥੇ ਹੀ ਗੋਲੀਆਂ ਮਾਰ ਦਾਂਗਾ, ਚੁੱਪ ਕਰਕੇ ਪਈ ਰਹਿ ਇੱਥੇ ਲੰਮੇ। ਬੱਚੀ ਮੇਰੇ ਅੱਗੇ ਨਾਂ ਨਹੀਂ ਸੀ ਲੈਂਦੀ, ਬੱਚੀ ਮੈਨੂੰ ਕਹਿੰਦੀ ਨਹੀਂ ਸੀ ਜਦੋਂ ਵੀ। ਕਿੰਨੀ ਉਮਰ ਹੈ ਬੱਚੀ ਦੀ? 6 ਸਾਲ। ਉਦੋਂ ਕਿੰਨੀ ਸੀ? ਉਦੋਂ ਵੀ ਮਤਲਬ 5 ਸਾਲ ਦੀ ਹੈਗੀ ਸੀ, 5.5 ਸਾਲ ਦੀ, ਜਿਦਾਂ ਨੇ ਮੈਨੂੰ ਦੱਸਣਾ ਸ਼ੁਰੂ ਕੀਤਾ। ਮੈਂ ਜਦੋਂ ਯਕੀਨ ਨਹੀਂ ਇਹਦੀ ਗੱਲ ਤੇ ਕੀਤਾ, ਜਦੋਂ ਮੈਂ ਇਹਨੂੰ ਵੇਖਿਆ ਹੈ ਨਾ ਉਦੋਂ, ਮਤਲਬ ਕਿ ਹੁਣ ਪੂਰੀ 6 ਸਾਲ ਦੀ ਨਹੀਂ ਬੱਚੀ ਹੈਗੀ ਇਹ ਵੀ, ਮਤਲਬ 6.5 ਸਾਲ ਲੱਗੀ ਹੈ। ਅੱਛਾ। ਫਿਰ ਜਦੋਂ ਸਾਰੀ ਗੱਲ ਸਾਹਮਣੇ ਆਈ ਹੈ ਉਦੋਂ ਬੱਚੀ ਨੇ ਉਹ ਗੱਲ ਕਹਿਣ ਸਾਹਮਣੇ ਆਈ ਹੈ, ਗੱਲ ਲੈਣ ਦੇ ਸਾਹਮਣੇ ਆਈ ਹੈ, ਬੱਚੀ ਨੂੰ ਬਾਹਰ ਖੇਲਣ ਘੱਲ ਦਿੰਦਾ ਸੀ ਜਦੋਂ ਵੀ ਇਹਨੇ ਆਉਣਾ ਸ਼ਾਮ ਨੂੰ 4 ਵਜੇ। ਇਹਨੇ ਦਰਵਾਜ਼ਾ ਖੋਲਣਾ, ਬੱਚੀ ਦਾ ਸਾਰੇ ਦਿਨ ਤੋਂ ਤਰਸੀ ਹੁੰਦੀ ਸੀ ਬਾਹਰ ਦਾ ਮੂੰਹ ਵੇਖਣ ਵਾਸਤੇ ਵੀ, ਉਹਨੇ ਉਸੇ ਟਾਈਮ ਬਾਹਰ ਨੱਸ ਜਾਣਾ ਹੈ, ਉਹਨੇ ਖੇਲਣ ਲੱਗ ਪੈਣਾ, ਇਹਨੇ ਖੇਲਦੀ ਨੂੰ ਗਾਇਬ ਕਰ ਲੈਣਾ ਹੈ, ਖੇਲਦੀ ਇਹਨੇ ਗਾਇਬ ਕਰ ਲੈਣਾ, 11 ਦੋਸਤਾਂ ਦੇ ਨਾਲ ਇਹਨੇ ਘੱਲ ਦੇਣਾ ਹੈ, ਤੇ ਆਪ ਲੱਭਦੇ ਰਹਿਣਾ, ਅੰਦਰ ਆਉਣਾ, ਮੈਨੂੰ ਕਹਿਣਾ ਕੁੜੀ ਕਿੱਥੇ? ਮੈਂ ਕਹਿਣਾ ਬਾਹਰ ਹੀ ਹੈ, ਬਾਹਰ ਲੱਭਦਾ ਪਿਆ, ਫਲਾਣੇ ਨੂੰ ਪੁੱਛ ਰਿਹਾ ਸਤਾਰਾ ਇੱਧਰ, ਟਿੰਗਰੇ ਨੂੰ ਪੁੱਛ ਰਿਹਾ ਸਤਾਰਾ ਇੱਧਰ, ਕਿ ਗਲੀ 'ਚ ਸੱਚਾ ਹੁੰਦਾ ਰਿਹਾ ਕਿ ਮੈਂ ਬੜੀ ਉਹਦੀ ਟੈਨਸ਼ਨ ਲੈਣਾ ਵਾ, ਮੈਂ ਬਹੁਤ ਫਿਕਰ ਕਰਨਾ ਵਾ ਇਹਦੀ। ਸਾਰੇ ਗਲੀ ਮੁਹੱਲੇ ਵਾਲੇ ਕਹਿੰਦੇ ਸਨ ਕਿ ਬੜਾ ਪਿਆਰ ਕਰਦਾ ਹੈ, ਬੜਾ ਪਿਆਰ ਕਰਦਾ ਇਹਨੂੰ, ਤੇ ਬੱਚੀ ਨੂੰ ਮਤਲਬ ਜ਼ਬਰਦਸਤੀ ਮੋਟਰਸਾਈਕਲ ਤੇ ਬਿਠਾ ਕੇ ਇਹਦੇ ਦੋਸਤ ਲਿਜਾਂਦੇ ਸਨ, ਤੇ ਆਪ ਆ ਕੇ ਇੱਥੇ ਲੱਭਦਾ ਰਹਿੰਦਾ, ਥੋੜ੍ਹੇ ਬਾਅਦ ਆਪ ਵੀ ਗਾਇਬ ਹੋਈਏ ਨਾ, ਫਿਰ ਆਉਣਾ ਤੇ ਕਹਿਣਾ ਲੈ ਉਹ ਤੇ ਤੇਰੀ ਅੰਮੀ ਵਾਲੇ ਕੁੜੀ, ਤੇ ਮੈਂ ਕਹਿਣਾ ਅੰਮੀ ਵੱਲ ਕਿਵੇਂ ਪਹੁੰਚ ਗਈ? ਮੈਂ ਇੱਧਰ ਫੋਨ ਕਰਨਾ, ਇਹਨਾਂ ਨੇ ਕਹਿਣਾ ਆ ਕੇ ਖਲੋਤੀ ਹੈ ਕੁੜੀ, ਹਈਏ ਹੁਣ ਖਲੋਤੀ ਹੈ, ਜੇ ਕਹਿਣੀ ਤੇ ਮੈਂ ਘੱਲ ਦੇਣੀ। ਕੌਣ ਲਾ ਕੇ ਜਾਂਦਾ ਸੀ ਇੱਥੇ? ਆਪ ਹੀ ਲਾ ਕੇ ਜਾਂਦਾ ਸੀ। ਅੱਛਾ। ਆਪ ਹੀ ਲਾ ਕੇ ਜਾਂਦਾ ਸੀ, ਜੇ ਮੈਂ ਅੰਮੀ ਵੱਲ ਵੀ ਇੱਧਰ ਰਹਿਣ ਆਉਣੀ ਸਾ ਨਾ, ਤੇ ਇੱਥੋਂ ਵੀ ਆ ਕੇ ਆਪ ਹੀ ਲਿਜਾਂਦਾ ਸੀ, ਜ਼ਬਰਦਸਤੀ ਮੋਟਰਸਾਈਕਲ ਤੇ ਬਾ ਕੇ ਲੈ ਜਾਂਦਾ ਸੀ। ਇਹ ਈਦ ਤੋਂ ਕਿੰਨੇ ਦਿਨ, ਇਹ ਈਦ ਜੇ ਛੋਟੀ ਈਦ ਗਈ ਹੈ ਨਾ, ਇਹ ਛੋਟੀ ਈਦ ਨੂੰ ਵੀ ਇਹਨੇ ਬੱਚੀ ਦੇ ਨਾਲ ਲੈਂਚ ਕੀਤਾ, 2-3 ਦਿਨ ਲਗਾਤਾਰ ਇਹਨੇ ਕੀਤਾ ਇੰਜ। ਮੈਂ ਇੱਧਰ ਛੱਡਿਆ, ਇੱਧਰ ਚੁੱਕ ਕੇ ਜ਼ਬਰਦਸਤੀ ਬਾ ਕੇ ਲੈ ਗਿਆ, ਤੇ ਮੈਂ ਕੁੜੀ ਨੂੰ ਲੱਭਦੀ ਰਹੀ ਹਾਂ। ਮੈਂ ਕਦੀ ਘਰੋਂ ਨਹੀਂ ਇਹਨੇ ਮੈਨੂੰ ਬਾਹਰ ਨਿਕਲਣ ਦਿੱਤਾ, ਉਸ ਦਿਨ ਮੈਂ ਵੀ ਲੱਭਦੀ ਰਹੀ ਹਾਂ, ਮੇਰੀ ਭੈਣ ਵੀ, ਮੇਰੀ ਅੰਮੀ ਵੀ ਲੱਭਦੇ ਨੇ ਕੁੜੀ ਨੂੰ, ਪੂਰੀ ਗਲੀ ਨੂੰ ਪਤਾ ਲੱਗ ਗਿਆ ਕਿ ਕੁੜੀ ਨਹੀਂ ਹੈਗੀ। ਫਿਰ ਬਾਅਦ 'ਚ ਥੋੜ੍ਹੇ ਬਾਅਦ ਪਤਾ ਲੱਗਿਆ ਜੀ ਕੁੜੀ ਸਾਹਮਣੇ ਅਧਿਕਾਰ ਹੈ, ਇਹਨੇ ਕਿਹਾ ਕਿ ਤੂੰ ਜਾਏਂਗੀ ਤੇ ਕਹੀਂ ਮੈਂ ਸਾਹਮਣੇ ਅਧਿਕਾਰ ਸਾਂ। ਬੱਚੇ ਨੇ ਕਿਹਾ ਮਾਮਾ ਮੈਂ ਸਾਹਮਣੇ ਕੀ ਗਲਤੀ, ਕਿਤਨੇ ਵਜੇ? 6 ਆਈਏ, 9 ਵਜੇ ਰਾਤ ਨੂੰ ਬੱਚੀ ਆਈ ਹੈ, 9 ਵਜੇ ਇਹਨੇ ਬੱਚੀ ਨੂੰ ਲਾਇਆ, ਤੇ ਨਾਲ ਹੀ ਫੋਨ ਮੇਰੀ ਭੈਣ ਨੂੰ ਕੀਤਾ, ਕਹਿੰਦਾ ਹਾਂ ਪਹੁੰਚ ਗਈ 17। ਇਹ ਕਹਿੰਦੀ ਹੈ ਤੈਨੂੰ ਕਿਵੇਂ ਪਤਾ ਲੱਗਾ ਕਿ 17 ਆ ਗਈ ਹੈ ਘਰ? ਮੈਨੂੰ ਉਦੋਂ ਵੀ ਇਹਦੇ ਤੇ ਡਾਊਟ ਨਹੀਂ ਹੋਇਆ ਕਿ ਇੰਜ ਦੀਆਂ ਹਰਕਤਾਂ ਕਰਦਾ ਪਿਆ ਮੇਰੀ ਧੀ ਨਾਲ, ਜ਼ਿਆਦਤੀ ਕਰਦਾ ਰਿਹਾ ਬੱਚੀ? ਹਾਂਜੀ, ਬੱਚੀ ਦੇ ਨਾਲ। ਡਾਕਟਰਾਂ ਨੇ ਜਦੋਂ ਮੈਂ ਮੈਡੀਕਲ ਕਰਵਾਉਣ ਗਈ ਹਾਂ ਨਾ, ਡਾਕਟਰਾਂ ਨੇ ਮੈਨੂੰ ਕਿਹਾ ਕਿ ਤੂੰ ਕਿਹੋ ਜਿਹੀ ਮਾਂ ਹੈ, ਤੈਨੂੰ ਪਤਾ ਨਹੀਂ ਸੀ ਬੱਚੀ ਨਾਲ ਇੰਨਾ ਕੁਛ ਹੁੰਦਾ ਵੈ, ਬੱਚੀ ਮੈਂ ਹੈਰਾਨ ਆ ਕਿ ਬੱਚੀ ਜ਼ਿੰਦਾ ਕਿਵੇਂ ਵੇ, ਮਰੀ ਕਿਉਂ ਨਹੀਂ ਬੱਚੀ? ਮੈਂ ਕਿਹਾ ਨਸ਼ੇ ਕਰਾਉਂਦਾ ਰਿਹਾ ਉਹਨੂੰ। ਬੱਚੀ ਨੂੰ ਨਸ਼ੇ? ਹਾਂਜੀ। ਉਹ ਕਹਿੰਦੇ ਉਹ ਤੇ ਤੁਸੀਂ ਗੱਲ ਦੱਸੀ ਨਹੀਂ, ਬੱਚੀ ਨੂੰ ਆਈਸ ਪਿਲਾਉਂਦਾ ਰਿਹਾ, ਬੱਚੀ ਨੂੰ ਵੀ ਆਈਸ ਪਿਲਾਉਂਦਾ ਰਿਹਾ।
ਬੱਚੀ ਹੋਈ ਹੈ ਇਸ ਪਲੰਦਰ? ਹਾਂਜੀ। ਤੁਹਾਡੇ ਸਾਹਮਣੇ? ਮੇਰੇ ਸਾਹਮਣੇ ਨਹੀਂ, ਮੈਂ ਬਿਸਤਰਾ ਬਣਾਉਂਦਾ ਸੀ ਤੇ ਮੂੰਹ ਅਚਾਨਕ ਹੀ ਨਿਕਲ ਗਿਆ ਨੇ ਬਿਸਤਰਾ ਬਣਾਇਆ ਹੈ, ਟੋਫੀਆਂ ਲਿਆ ਕੇ ਰੱਖੀਆਂ, ਚੋਕਲੇਟਾਂ ਲਿਆ ਕੇ ਰੱਖੀਆਂ, ਬੋਤਲ ਲਿਆ ਕੇ ਰੱਖੀ ਹੈ। ਅੱਛਾ। ਤੇ ਮੈਂ ਅਚਾਨਕ ਹੀ ਉੱਠੀ ਆ ਤੇ ਮੈਂ ਇਹਨੂੰ ਪੁੱਛਿਆ ਹੈ, ਮੈਂ ਕਿਹਾ ਕਿਹਦੇ ਲਈ ਬਿਸਤਰਾ ਮਤਲਬ ਰੱਖਿਆ ਹੈ? ਉਹ ਸਤਾਰਾ ਬੈਠੀ ਹੋਈ ਸੀ। ਮੈਂ ਕਿਹਾ ਸਤਾਰਾ ਬੈਠੀ ਹੋਈ ਸੀ? ਉਹ ਨਹੀਂ ਨਹੀਂ ਉਹ ਵੈਸੇ ਹੀ ਮੈਂ ਰੱਖਿਆ, ਮੈਂ ਬਹਿਣ ਵਾਸਤੇ ਕੁਰਸੀ ਤੇ ਬਹਿ ਬਹਿ ਕੇ ਮੈਂ ਥੱਕ ਗਿਆ ਵਾਂ। ਮੈਂ ਕਿਹਾ ਨਹੀਂ ਤੁਸੀਂ ਕਹਿ ਰਹੇ ਸਤਾਰਾ ਬੈਠੀ ਹੋਈ ਸੀ, ਨਹੀਂ ਉਹ ਤੇ ਆਹੋ ਵੀ ਬੈਠੀ ਸੀ ਰਾਤ ਨੂੰ, ਬੈਠੀ ਸੀ, ਉਹਨੂੰ ਮੈਂ ਮੂਵੀ ਲਾ ਕੇ, ਗੰਦੀਆਂ ਮੂਵੀਆਂ ਵਹਾਉਂਦਾ ਰਿਹਾ ਮੇਰੀ ਕੁੜੀ ਨੂੰ, ਗੰਦੀਆਂ ਮੂਵੀਆਂ ਹੀ ਵਹਾਉਂਦਾ ਰਿਹਾ, ਬਕਾਇਦਾ ਇਹਨੂੰ ਨਸ਼ੇ ਵੀ ਕਰਾਉਂਦਾ ਰਿਹਾ। ਬੱਚੀ ਡਾਵਾਂ ਡੋਲ ਹੁੰਦੀ ਸੀ, ਬੱਚੀ ਦੀਆਂ ਅੱਖਾਂ ਐਡੀਆਂ ਐਡੀਆਂ ਅੰਦਰ ਡੂੰਘੀਆਂ ਨੇ, ਜਦੋਂ ਵੀ ਇਹਨੇ ਜੋ ਵੀ ਕਰਨਾ ਰੋਜ਼ ਕੁੜੀ ਨੂੰ ਇੱਧਰ ਘੱਲ ਦਿੰਦਾ ਸੀ, ਫਿਰ ਇੱਧਰੋਂ ਲਿਜਾ ਕੇ ਉੱਧਰ ਤੇ ਮਾਰਦਾ ਸੀ, ਦੱਸ ਕਿੱਥੇ ਗਈ, ਸੋਟੀਆਂ ਨਾਲ ਮਾਰਦਾ ਸੀ, ਜੇ ਮੈਂ ਫੜਨੀ ਸਾਂ ਤੇ ਮੈਨੂੰ ਵੀ ਮਾਰਦਾ ਸੀ।